जी अस्सलाम वालेकुम यार, आज आप ब्लॉग नहीं बनाना, आज आप जरूरी पैगाम, जरूरी मैसेज है। आज आप इलेक्शन के हवाले गल करनी है। तुहानू पता कि 8 तरीक नूं वोटां पैणियां वा, तो दिन कि करीब आउंदे आ, तो अज 1 तरीक हो गई है। तो आप अज गल करते हैं कि वोट किनू देने चाहिए है। वोट उहनू देने चाहिए है जिहड़ा हक सच च आ, तो कि दिलों अपने दिलों कि पाकिस्तान की कुछ करना चाहता, क्या पाकिस्तान वास्ते पाकिस्तान नू केड़ा खुशहाल देखना चाहता वा, उन्हें वोट देने चाहिए है। कि इस मुल्क बारे सोचता वा, तो वो कोई इंसान नहीं हैगा, वो सिर्फ इमरान खान आ। इस टाइम वो अपनी खातर जेल च बैठा वा। अगर चाहता तो वो इस मुल्क चो बाद मुल्क भी जा सकता सी, इतों भज भी सकता सी, लेकिन वो हक च सी आ, वो सच्ची गल्लां करदा सी आ, इस वास्ते वो अपनी खातर जेल च बैठा वा। लेकिन तुहानू मैं जरूरी पैगाम यही देना चाहुंदा वा कि उहदा साथ दो। उहनू जो 75 साल इन्होंने चोरां ने किया वा, इस मुल्क नूं मकरूज़ किया वा, इन्ने कर्जे अपने एक इंसान च, एक बंदे च इन्ने कर्जे आ ना, तो लेकिन हुण आप फैसला अपने हाथ आ कि इन्हां चोरां नूं लिआउणा चाहुंदे आ जां तुसीं, ते जां उस बंदे नूं लिआउणा चाहुंदे आ जो दिलों इस मुल्क वास्ते जिद्दोजहद करन दिया वा, जो दिलों इस पाकिस्तान दा भला करन दिया, खुशहाल देखना चाहुंदा इस पाकिस्तान नूं, कि उहदा साथ देना वा जां इन्हां चोरां नूं देना कि 75 सालों जो अपने लुटदे आए आ। अपना मुल्क इन्ना मकरूज़ हो गया वा, लोग बाद मुल्कां वाले अपनी गल्लां करदे आ कि पाकिस्तान एक ऐसा मुल्क आ जिहड़ा देखण वास्ते इन्ना खूबसूरत है, और उच्च रहने वाले इंसान इन्ने अच्छे आ, लेकिन उन्होंने हुक्मरान ने सही। तो ताडे अगे रिक्वेस्ट आ, इन्हां चोरां दा यार कि साथ ना दियो, जुल्म दा साथ ना दियो। तुसीं देखणे सोशल मीडिया च जो उन्होंने होण दिया इमरान खान ना, उन्हों 10 साल की एक केस च सजा सुनाती है, और 7 साल एक दूसरे केस के सुना दिती है। इन्हों तो शाह महमूद कुरैशी नूं, इन्हां दोवां नूं ताडी खुदारा अपनी जमीर का सौदा ना करियो, पैसों की खातर ना वोट वेचियो सही है, तो बयानी जो ना विकियो सही, ना इन्हां दी गल्लां च आजो। इन्हां ने हुण ताडे अगे बहुत वादे करने हैं सही है, ताडे पैर भी इन्हां ने फड़ने हैं, ताडे बूहे ते आ के मिन्नत अल्लाह भी करना वा। खुदारा अज ताडे को मौका वा, इस पाकिस्तान को खुशहाल देखना चाहते हैं जां इस मुल्क बर्बाद होना देखना चाहते हैं, ताडे हाथ फैला वा। ताडे अगे मिन्नत आ मेरी, मैं मिन्नत करदा ताडे अगे, प्लीज़ इस मुल्क नूं बचा लो। आने वाली नसल रुल जानी अपनी, आने वाली कि मुस्तकबिल खराब हो जाना वा सही है। इस हर एक कि महकमा वा, इनू कह लो कि हुक्मरान की इस मुल्क अच्छे हुक्मरान की जी जरूरत आ, जरा हर एक कि महकमा वा वो ठीक हो सके, ये लोग आ वो अच्छा काम कर सकन। तो इस मुल्क कह लो कि रिश्वत इन्नी चलन दी आ, हर थान ही रिश्वत चलन दी आ। अगर कोई हूँ तुम देख लो नौजवान अपने मेरे वर्ग के नौजवान कह वारा फिरन दे ना, ना कोई काम कार ना कारोबार सही है, लेकिन खुदारा अपने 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 मां नूं ताज़ा करो, अपने दिल नूं हाज नाज़ जान के अच्छे इंसान दी जिहड़ी आ तुसीं साथ दो, मदद करो, उहनूं सपोर्ट करो, ताकि इस मुल्क अपना खुशहाल हो सके। अज मुल्क च अपने मुल्क च इन्नी महंगाई हुई आ कि गरीब बंदा रोटी खाण तों वी कह लो कि तंग होया वा। एक टाइम रोटी कह लो कि कमाउणी भी बहुत मुश्किल हुई है, तुहानूं पता कि आह दो च पहलो देख लो घर का एक जी कमाउंदा हुंदा जी, माशाल्लाह सारे जी कि बह के खा लेंदे हुंदे जी, ते लेकिन हुण आह दौर आ गया वा कि सारे कमाउण, तो फिर जाके कि घर का मसा ही सिस्टम कि घर का क्या चलता वा। तुहानूं तुसीं देखदे होणे खुद, तुसीं सियाणे हो सही है। खुदारा अपने मान नूं ताज़ा करो, और अपने हाजिर दिमाग नूं हाजिर नाजिर जान के इमरान खान की सपोर्ट करो, उन्हें वोट दो। तो इंशाल्लाह अगे 3.5 साल जे कई लोग कहें 3.5 साल उन्हें किया कि इन्ना थोड़ा कि
ਕਾਨੂੰਨਾਂ ਦੇ ਵਿੱਚ ਆਪਣੀ ਜਾਨ ਬਚਾਤੀ, ਸਹੀ ਆ। ਅਗਰ ਕੋਈ ਹੋਰ ਹੁੰਦਾ ਤਾਂ ਉਹ ਆਪਣੇ ਟੀਕੇ ਲਾ ਲਾ ਮਾਰ ਵੀ ਸਕਦਾ ਬਾਅਦ ਦੇ ਮੁਲਕਾਂ 'ਚ, ਇਹ ਵੀ ਸਿਸਟਮ ਹੋਇਆ ਹੀ ਆ। ਤੁਸੀਂ ਸੋਸ਼ਲ ਮੀਡੀਆ ਇਸਤੇਮਾਲ ਕਰਦੇ, ਤੁਹਾਨੂੰ ਹਰ ਇੱਕ ਚੀਜ਼, ਤੁਸੀਂ ਹਰ ਇੱਕ ਵੀਡੀਓ ਤੁਸੀਂ ਦੇਖਦੇ ਆ। ਅਤੇ ਉੱਥੇ ਜਦੋਂ ਕਰੋਨਾ ਆਇਆ ਬਾਹਰ ਦੇ ਮੁਲਕਾਂ 'ਚ, ਸਭ ਤੋਂ ਪਹਿਲਾਂ ਬਾਹਰ ਦੇ ਮੁਲਕਾਂ 'ਚ ਕਰੋਨਾ ਫੈਲਿਆ, ਉਸ ਤੋਂ ਬਾਅਦ ਹੀ ਪਾਕਿਸਤਾਨ ਆਇਆ। ਤੁਸੀਂ ਦੇਖਿਆ ਹੋਣਾ ਉਹਨਾਂ ਨੇ ਕਿਹੜੇ ਬੰਦੇ ਕਰੋਨਾ ਹੋਈ ਜਾਂਦਾ ਟੀਕੇ ਲਾ ਲਾ ਮਾਰੀ ਜਾਂਦੇ ਸੀ। ਲੇਕਿਨ ਇਹ ਦੇਖੋ ਕਿ ਇਮਰਾਨ ਖਾਨ ਨੇ ਆਪਣੇ ਨੂੰ ਮਾਰਿਆ ਨਹੀਂ, ਆਪਣੀ ਹਿਫਾਜ਼ਤ ਕੀਤੀ ਆ। ਅੱਜ ਦੇਖੋ ਕਿ ਇਹਨਾਂ ਨੂੰ ਕਰੋਨਾ ਹੋਇਆ, ਮਾਸ਼ਾਅੱਲਾ ਸਿਹਤ ਤੰਦਰੁਸਤ ਹੈ, ਦਿਲ ਫਿਰੀ ਜਾਂਦੇ ਆ, ਸਹੀ ਆ। ਅਤੇ ਇੰਨਾ ਕਰੋਨਾ ਕੰਟਰੋਲ ਕੀਤਾ, ਸਹੀ ਆ। ਅਤੇ ਮੁਲਕ ਨੂੰ ਵੀ ਕਹਿ ਲਓ ਕਿ ਸੰਭਾਲਿਆ, ਔਰ ਆਪਣੀ ਵਾਹ ਨੂੰ ਵੀ ਸੰਭਾਲਿਆ, ਸਹੀ ਆ। ਅਤੇ ਬਾਕੀ ਆਉਣ ਆਏ ਨਸਲ ਦਾ, ਆਉਣ ਆਏ ਮੁਸਤਕਬਿਲ ਦਾ, ਉਹ ਜੰਗ ਕਿਹੜੇ ਨੌਜਵਾਨ ਆ, ਕਿਹੜੇ ਅੱਜ ਕੱਲ੍ਹ ਵੈਸੇ ਮੇਰੇ ਤਾਂ ਨਾ ਕਹਿ ਲਓ ਕੋਈ ਕਾਰੋਬਾਰ ਨੌਕਰੀ ਨਹੀਂ ਆ, ਅਤੇ ਉਹਨਾਂ ਦਾ ਸੋਚ ਲਿਓ। ਵੋਟ ਤੁਹਾਡੀ ਬਹੁਤ ਕੀਮਤੀ ਆ, ਤੁਹਾਡੀ ਲੱਖਾਂ ਕਰੋੜਾਂ ਅਰਬਾਂ ਰੁਪਈਏ ਦੀ ਇੱਕ ਵੋਟ ਆ, ਕਿ ਇਹਨਾਂ ਦੀ ਖਾਤਰ ਉਹ ਮਿੰਤਾਂ ਤਲੇ ਤੁਹਾਡੇ ਕੋਲ ਕਰਦੇ ਆ। ਖੁਦਾ ਦਾ ਆਪਣੇ ਮਾਨ ਨੇ ਵੇਚਿਓ, ਵੋਟ ਹੱਕ ਸੱਚ 'ਚ, ਉਹ ਕਿਹੜਾ ਆਪਣੇ ਵਾਸਤੇ ਜੰਗ ਲੜਨ ਦਿਆ ਵਾ, ਸਹੀ ਆ। ਉਹ ਕਿਹੜਾ ਜੇਲ੍ਹ 'ਚ ਆ, ਉਹਦੀ ਜਾਂਚ ਛਡਾਓ, ਉਹਨੂੰ ਇਸ ਪਾਕਿਸਤਾਨ ਦਾ ਦੁਬਾਰਾ ਹੁਕਮਰਾਨ ਬਣਾਓ। ਇਨਸ਼ਾਅੱਲਾ ਅਗਰ 3.5 ਸਾਲਾਂ 'ਚ ਅਗਲੇ ਨਹੀਂ ਨਾ ਹੋਇਆ, ਤਾਂ ਇਨਸ਼ਾਅੱਲਾ ਇਸ 5 ਸਾਲਾਂ 'ਚ ਇਨਸ਼ਾਅੱਲਾ, ਅੱਲਾ ਮੇਰੇ ਨੇ ਚਾਹਿਆ, ਅਗਰ ਉਹ ਵਜ਼ੀਰ ਆਜ਼ਮ ਬਣ ਗਿਆ, ਤਾਂ ਇਨਸ਼ਾਅੱਲਾ ਤੁਸੀਂ ਖੁਦ ਦੇਖੋਗੇ ਕਿ ਕਿਸ ਤਰ੍ਹਾਂ ਪਾਕਿਸਤਾਨ ਖੁਸ਼ਹਾਲ ਹੁੰਦਾ। ਅਤੇ ਇਨਸ਼ਾਅੱਲਾ ਇਹ ਚੋਰਾਂ ਕੋ ਬਚਾ ਲਓ ਮੁਲਕ, ਇਹਨਾਂ ਚੋਰਾਂ ਨੇ ਬੜੇ ਵਾਅਦੇ ਕੀਤੇ ਆ, ਇਹਨਾਂ ਮੁਲਕ ਨੂੰ ਲੁੱਟ ਕੇ। ਅੱਜ ਦੇਖ ਲਓ ਤੁਸੀਂ ਇਹਨਾਂ ਮਿੱਲਾਂ ਇਹਨਾਂ ਨੇ ਬਣਾਈਆਂ, ਬਾਹਰ ਇਹਨਾਂ ਦਾ ਕਾਰੋਬਾਰ, ਬਾਹਰ ਇਹਨਾਂ ਬਿੰਗ ਬੈਲਸ, ਬਾਹਰ ਇਹਨਾਂ ਦੇ ਕਿਹੜੇ ਨਿਆਣੇ ਪੜ੍ਹਦੇ ਆ। ਅੱਜ ਗਰੀਬ ਦੇ ਨਿਆਣੇ ਕਹਿ ਲਓ ਸਕੂਲ ਜਾਣ ਤੋਂ ਔਖੇ ਹੋਏ ਆ, ਆਪਣੇ ਸਰਕਾਰੀ ਸਕੂਲ ਦੇ ਵੀ ਕਹਿ ਲਓ ਕਿ ਹਾਲਤ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਨਹੀਂ ਹੈਗੀ, ਪੜ੍ਹਾਈ ਠੀਕ ਆ ਲੇਕਿਨ ਹਾਲਤ ਤੁਹਾਨੂੰ ਪਤਾ ਹੀ ਆ ਕਿ ਗਰੀਬ ਬੰਦੇ, ਜਿਹੜਾ ਇੱਕ ਗਰੀਬ ਇਨਸਾਨ ਆ ਉਹਦੇ ਨਿਆਣੇ ਕਿੰਨੇ ਅਖਰਾ ਜਾਤ ਆ, ਉਹ ਕਿਸ ਤਰ੍ਹਾਂ ਪੂਰੇ ਕਰਦਾ ਵਾ। ਅਤੇ ਇਹਨਾਂ ਦੇ ਨਿਆਣੇ ਕਿ ਲੰਦਰ ਪੜ੍ਹਦੇ ਆ, ਮਹਿੰਗੇ ਮਹਿੰਗੇ ਸਕੂਲਾਂ 'ਚ ਪੜ੍ਹੇ ਲਿਖੇ ਆ, ਆਪਣਾ ਉੱਥੇ ਕਾਰੋਬਾਰ ਕਰਦੇ ਆ, ਲੇਕਿਨ ਇੱਥੇ ਗਰੀਬ ਦੇ ਨਿਆਣੇ ਰੋਟੀ ਖਾਣ ਤੋਂ ਕਿਹੜੇ ਔਖੇ ਹੋਏ ਆ, ਸਹੀ ਆ। ਅਤੇ ਬਾਕੀ 3.5 ਸਾਲਾਂ 'ਚ ਉਹਨਾਂ ਨੇ ਕੋਈ ਇਮਰਾਨ ਖਾਨ ਨੇ ਕੋਈ ਮਿਲ ਤਾਂ ਨਹੀਂ ਬਣਾਈ, ਇਮਰਾਨ ਖਾਨ ਨੇ ਕੋਈ ਪਾਕਿਸਤਾਨ 'ਚ ਕਾਰੋਬਾਰ ਤਾਂ ਨਹੀਂ ਨਾ ਕੀਤਾ, ਸਹੀ ਆ ਨਾ। ਲੇਕਿਨ ਇਸ ਗੱਲਾਂ 'ਚ ਤੁਸੀਂ ਖੁਦ ਤੁਸੀਂ ਅੰਦਾਜ਼ਾ ਲਾ ਲਓ ਕਿ ਨਾ ਉੱਥੇ ਕੋਈ ਕਰਪਸ਼ਨ ਦਾ ਕੇਸ ਆ, ਅਤੇ ਨਾ ਹੀ ਉਹਦੇ ਕੋਈ ਐਸਾ ਨੇ ਆਪਣੇ ਮੁਲਕ ਨੂੰ ਲੁੱਟਿਆ, ਜਿਹੜੇ ਲੋਕ ਉੱਠ ਕੇ ਕਹਿ ਸਕਣ ਇਹਨੇ ਫਲਾਂ ਲੁੱਟਿਆ। ਸਭ ਉੱਥੇ ਝੂਠੇ ਮੂਠੇ ਕੇਸ ਕਿਹੜੇ ਪਾ ਕੇ ਉਹਨੂੰ ਆਪਣੇ ਜੇਲ੍ਹ 'ਚ ਕਹਿ ਲਓ ਤਾੜਿਆ ਵਾ, ਕਿਉਂ ਤਾੜਿਆ ਵਾ, ਕਿ ਲੋਕ ਨੂੰ ਗੁੰਮਰਾਹ ਕਰਨ ਵਾਸਤੇ, ਕਿ ਲੋਕ ਡਰਦੇ ਸੀ ਵੋਟ ਜਿਹੜਾ ਸਾਨੂੰ ਪਾ ਦੇਣਗੇ। ਲੇਕਿਨ ਤੁਸੀਂ ਕਿਸੇ ਦਬਾਓ 'ਚ ਨਹੀਂ ਆਉਣਾ, 8 ਤਰੀਕ ਨੂੰ ਤੁਹਾਡਾ ਫੈਸਲਾ ਵਾ, 8 ਤਰੀਕ ਨੂੰ ਤੁਸੀਂ ਫੈਸਲਾ ਤੁਸੀਂ ਕਰਨਾ ਵਾ ਕਿ ਕਿਹਨੂੰ ਤੁਸੀਂ ਵਜ਼ੀਰ ਆਜ਼ਮ ਬਣਾਉਣਾ ਚਾਹੁੰਦੇ ਆ, ਉਹ ਕਿਹਨੂੰ ਤੁਸੀਂ ਨਹੀਂ ਬਣਾਉਣਾ ਚਾਹੁੰਦੇ। ਇਹ 8 ਤਰੀਕ ਨੂੰ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ, ਸਹੀ ਆ। ਹੱਕ ਦਾ ਸਾਥ ਦਿਓ, ਜ਼ੁਲਮ ਦਾ ਸਾਥ ਨਾ ਦਿਓ, ਕਿਉਂਕਿ ਜ਼ੁਲਮ ਦਾ ਸਾਥ ਦੇਣ ਵਾਲੇ ਬਰਾਬਰ ਦੇ ਸ਼ਰੀਕ ਹੁੰਦੇ ਆ। ਅਤੇ ਇਹ ਛੋਟਾ ਜਿਹਾ ਪੈਗਾਮ ਸੀ ਆ। ਅਤੇ ਬਾਕੀ ਸਭ ਨੂੰ ਮੇਰੀ ਤਰਫੋਂ 8 ਤਰੀਕ 8 ਫਰਵਰੀ ਇਲੈਕਸ਼ਨ ਮੁਬਾਰਕ ਹੋਏ, ਅਤੇ ਇਨਸ਼ਾਅੱਲਾ ਮੈਂ ਉਮੀਦ ਕਰਦਾ ਕਿ ਜਿੱਤ ਇਨਸ਼ਾਅੱਲਾ, ਕਿਹੜਾ ਸਿੱਧ ਇਨਸਾਫ ਕਰਨ ਵਾਲਾ, ਕਿਹੜਾ ਹੱਕ ਦੇ ਰਸਤੇ ਦੇ ਕੇ ਤੁਰਿਆ ਵਾ, ਇਨਸ਼ਾਅੱਲਾ ਉਹਦੀ ਹੋਊਗੀ। ਅਤੇ ਮੈਨੂੰ ਦਿਓ ਇਜਾਜ਼ਤ, ਇਨਸ਼ਾਅੱਲਾ ਨੈਕਸਟ ਵਲੋਗ ਇਨਸ਼ਾਅੱਲਾ ਆਊਗਾ। ਅੱਜ ਇਹ ਪੈਗਾਮ ਸੀ ਤੁਹਾਨੂੰ ਦੇਣਾ, ਤਾਂ ਇਨਸ਼ਾਅੱਲਾ ਮੇਰਾ ਪੈਗਾਮ ਤੁਹਾਡੇ ਤਾਂ ਇਨਸ਼ਾਅੱਲਾ ਪਹੁੰਚ ਜੂਗਾ। ਅਤੇ ਆਪਣਾ ਬਹੁਤ ਸਾਰਾ ਖਿਆਲ ਰੱਖਿਓ, 8 ਤਰੀਕ ਤਾਈ 8 ਤਰੀਕ ਨੂੰ ਇਨਸ਼ਾਅੱਲਾ ਜੋ ਉਹਨਾਂ ਨੂੰ ਨਿਸ਼ਾਨ ਦਿੱਤਾ ਇਮਰਾਨ ਖਾਨ ਨੇ, ਉਹ ਜੋ ਉਹਨਾਂ ਦੇ ਕਿਹੜੇ ਹਲਕਿਆਂ 'ਚ ਖੜ੍ਹੇ ਆ ਉਹਦੇ ਨੁਮਾਇੰਦੇ, ਅਤੇ ਉਹਨਾਂ ਨੂੰ ਜੋ ਨਿਸ਼ਾਨ ਦਿੱਤਾ ਉਹਦੇ ਉੱਤੇ ਅੰਗੂਠਾ ਲਾ ਕੇ ਇਨਸ਼ਾਅੱਲਾ ਉਹਨਾਂ ਕਾਮਯਾਬ ਕਰੋ। ਅੱਲਾ ਪਾਕ ਤੁਹਾਡਾ ਹਾਮੀ ਨਾਸਰ ਹੋਵੇ। ਆਪਣਾ ਬਹੁਤ ਸਾਰਾ ਖਿਆਲ ਰੱਖੋ, ਅੱਲਾ। ਦੇਖੋ ਕਿਹੜੇ ਇਲੈਕਸ਼ਨ ਤੋਂ ਪਹਿਲੋਂ ਜਾਂ ਜ਼ੁਲਮ ਕਰੀ ਜਾਂਦੇ, ਕਿਹੜੇ ਹੁਕਮਰਾਨ ਤੋਂ ਪਹਿਲੋਂ ਜ਼ੁਲਮ ਕਰੀ ਜਾਂਦੇ ਆ,
ਉਹ ਸੋਚੋਗੇ ਤਾਂ ਬਾਅਦ 'ਚ ਕੀ ਕਰਨਗੇ, ਉਹ ਬਹੁਤ 'ਚ ਤੁਹਾਡਾ ਆਪਣਾ ਕੀ ਹਾਲ ਕਰਨਗੇ। ਜਿਹੜੇ ਤੁਹਾਨੂੰ ਦੇਖ ਰਹੇ ਹਾਂ ਪਾਸੋਂ PTI ਦੀ ਰੇਲੀ ਨਿਕਲੀ ਤਾਂ ਉੱਥੇ ਧਮਾਕਾ ਹੋ ਗਿਆ, ਕਿਹਨੇ ਕੀਤਾ, ਇਹਨਾਂ ਨੇ ਕੀਤਾ, ਹੋਰ ਕਿਹਨਾਂ ਨੇ ਕਰਨਾ ਸੀਗਾ, ਸਹੀ ਹੈ ਨਾ। ਤਾਂ ਉਹਨਾਂ ਦਾ ਤਾਂ ਨੁਮਾਇੰਦਾ ਕੋਈ ਬਾਹਰ ਨਹੀਂ ਹੈਗਾ, ਸਾਰੇ ਉਹਨਾਂ ਨੇ ਜੇਲ੍ਹਾਂ 'ਚ ਤਾਰੇ ਆ ਕਿ ਇਹਨਾਂ ਨੂੰ ਇੰਨਾ ਗੁੰਮਰਾਹ ਕਰੀਏ ਆਵਾਮ ਨੂੰ, ਅਵਾਮ ਡਰਦੀ ਕਿਹੜੀ, ਆਪਣੇ ਵੋਟ ਕਿਹੜੀ ਆ ਸ਼ੇਰ ਦੇ ਲਾ ਦੇਵੇ, ਨੂਨ ਲੀਗ 'ਚ ਸਾਰੇ ਵੋਟਾਂ ਕਿਹੜੀਆਂ ਹੋ ਜਾਣ, ਇਹ ਸਾਰਾ ਆਪਣੇ ਦਬਾਅ ਲਿਆਉਣਾ ਚਾਹੁੰਦੇ ਆ, ਸਹੀ ਹੈ ਨਾ। ਅਤੇ ਇੰਨਾ ਜ਼ੁਲਮ ਕਰਨ ਦੇ ਆ, ਉਹਨਾਂ ਦਾ ਪੋਸਟਰ ਵੀ ਨਹੀਂ ਲਾਉਣ ਦੇਣਦੇ, ਉਹਨਾਂ ਫਲੈਕਸ ਵੀ ਨਹੀਂ ਲਾਉਣ ਦੇਣਦੇ, ਉਹ ਜੇ ਲਾਉਂਦੇ ਆ ਤਾਂ ਲਾ ਲਾ, ਉਹ ਗੱਡੀ ਇੱਕ ਹੈਗੀ ਉਹਨਾਂ ਦੇ ਦਿੱਤੀ ਆ, ਉਹ ਫਲੈਕਸਾਂ ਖੰਭਿਆਂ ਤੋਂ ਲਾ ਲਾ ਕੇ ਤਾਂ ਉਹ ਗੱਡੀ 'ਚ ਰੱਖੀ ਜਾਂਦੇ ਆ ਤਾਂ ਉਹਨੂੰ ਸਾੜੀ ਜਾਂਦੇ ਆ। ਅਸਤਾਫਿਲਾ, ਇੰਨਾ ਜ਼ੁਲਮ, ਜ਼ੁਲਮ ਦੀ ਕਿਹੜੀ ਇੰਤਹਾ ਇਹਨਾਂ ਨੇ ਕਰ ਦਿੱਤੀ ਆ। ਇਨਸ਼ਾਅੱਲਾ 8 ਤਰੀਕ ਨੂੰ ਇਹਨਾਂ ਨੂੰ ਦੱਸਾਂਗੇ ਕਿ ਜ਼ੁਲਮ ਦਾ ਬਦਲਾ ਅਸੀਂ ਕਿਸ ਤਰ੍ਹਾਂ ਲਵਾਂਗੇ ਤੁਹਾਡੇ ਕੋਲ, ਅਤੇ ਇਨਸ਼ਾਅੱਲਾ 8 ਤਰੀਕ ਨੂੰ ਇਹਨਾਂ ਨੂੰ ਇੱਦਾਂ ਦਾ ਠੋਕਾਂਗੇ ਕਿ ਕਿਹੜਾ ਇਹ ਯਾਦ ਕਰਨਗੇ। ਅਤੇ ਬਾਕੀ ਲਵ ਜੀ ਹੋ ਗਿਆ 7-2 ਇਹਦਾ ਇਮਰਾਨ ਖਾਨ ਦਾ, ਅਤੇ ਇਨਸ਼ਾਅੱਲਾ ਇਹਨਾਂ ਦੀ ਖੈਰ ਨਹੀਂ ਹੈਗੀ, ਐਰ ਗਏ ਅਤੇ ਆ ਗਏ ਸੀ ਆ ਲੰਦਨ 'ਚੋਂ, ਅਤੇ ਇਨਸ਼ਾਅੱਲਾ ਹੁਣ ਇੱਦਾਂ ਤਾਂ ਭਜਾਵਾਂਗੇ ਕਿ ਪਾਕਿਸਤਾਨ ਨੂੰ ਮੂੰਹ ਹੀ ਨਾ ਕਰਨਗੇ, ਅਤੇ ਇਨਸ਼ਾਅੱਲਾ ਤੁਸੀਂ 7-2 ਇਨਸ਼ਾਅੱਲਾ ਇਹਨਾਂ ਦਾ ਇਹੀ ਹਾਲ ਕਰਾਂਗੇ, ਅਤੇ ਤੁਸੀਂ ਵੀ ਇਨਸ਼ਾਅੱਲਾ ਦੇਖੋਗੇ। ਲਵ ਯੂ ਹੋ ਗਿਆ, ਆਪਣਾ ਬਹੁਤ ਸਾਰਾ ਖਿਆਲ ਰੱਖਿਓ। 8 ਤਰੀਕ ਤਾਂ ਜੀ, 8 ਤਰੀਕ ਨੂੰ ਇਨਸ਼ਾਅੱਲਾ ਜੋ ਉਹਨਾਂ ਨੂੰ ਨਿਸ਼ਾਨ ਦਿੱਤਾ ਇਮਰਾਨ ਖਾਨ ਨੇ, ਉਹ ਜੋ ਉਹਨਾਂ ਦੇ ਕਿਹੜੇ ਹਲਕਿਆਂ 'ਚ ਖੜ੍ਹੇ ਆ ਉਹਦੇ ਨੁਮਾਇੰਦੇ, ਅਤੇ ਉਹਨਾਂ ਨੂੰ ਜੋ ਨਿਸ਼ਾਨ ਦਿੱਤਾ ਉਹਦੇ ਉੱਤੇ ਅੰਗੂਠਾ ਲਾ ਕੇ ਇਨਸ਼ਾਅੱਲਾ ਉਹਨਾਂ ਨੂੰ ਕਾਮਯਾਬ ਕਰੋ। ਅੱਲਾ ਪਾਕ ਤੁਹਾਡਾ ਹਾਮੀ ਨਾਸਰ ਹੋਵੇ, ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਅੱਲਾ ਹਾਫਿਜ਼।